हाँ जी, अस्सलाम वालेकुम, सत श्री अकाल, नमस्कार ते दंगे मातरम साथियों, जय आर्यावर्त। तुहानू पता ही आ, एक्चुअली सारा कुछ ही चेंज ही हो गया। बैठे बिठाया जिवें कहिंदे हुंदे सारियां गिणतियां मिणतियां ही बदल गईयां। ते साडे नरेंद्र मोदी जी नरेंद्र मोदी तो सरेंडर मोदी बन गए, जाने के सरेंडर कर दिता बिल्कुल। तो सरेंडर मोदी जी जिहड़ा बड़ा ज़्यादा जिवें कहिंदे हुंदे ना वी गिदड़ां दा गूं पहाड़ां ते चढ़ाया सी, ओह चाइनियां ने ऐ माड़ी जी सूई मार के ते फूक कढ दित्ती, जाने के मुकर ही गए। कित्थे तां इन्ने दिनां तों टीवी दे उत्ते रौला पाया होया सी वी भाई साडे कब्जा कर लिया, आ कर लिया चीनियां ने, ओह कर लिया, साडे इहां फोर फिंगर तक आ गए। ते ओह बिल्कुल ही उन्होंने ने कह दिया है कि ना ही कोई घुसा हुआ है, ना ही किसी ने घुस के हमारे पर कब्जा किया है, ना ही कोई किसी ने घुस के हमारी पोस्ट पे कब्जा किया है। हुण इत्थे दसो की करांगे, चीने तो हो गए हैरान परेशान, उन्हां दे पैरां थले तो जमीन निकल गई, उन्हां नूं तो समझ ही नहीं आई भी यह बन की गया साडे नाल, भी नरेंद्र मोदी जी का मास्टर स्ट्रोक। तो बिल्कुल मास्टर स्ट्रोक आ, किसी नूं कोई समझ ही नहीं आई, वह तो आप दीआं खुशियां मनाउण दे विच चक्कर दे विच सी, उन्हां नूं तो पता ही उदों लग्गिया भी ये तो बिल्कुल मुकर गए। हुण सानू तां इह मुकरन दी जिहड़ी जो भी ये कहानी हैगी इहदा पता आ, हुण चीनियां नूं तां इहदे बारे नहीं पता। साडे तां जिवें कहिंदे हुंदे भी उह पीरां फकीरां दी वी गल करदे आ ना, भी मरे मुकरे दा ना गवां कोई ते साथी कोई नहीं जग तों चल्लिआं दा। साडे पीरां फकीरां ने गल आखी हासा सारिआं दा ते रोणा कल्लिआं दा। हुण इह रोणा जिहड़ा आ उह इधर ही रहि गिआ आ। तो जिहड़े हैगे आ बाइकाट चाइना वाले, उन्होंने पूछा चुकियां, वह दुकानदारां दीआं दुकानां बंद कराउंदे पए आ, जिहड़े चाइनी बाजार आ ते आम गरीब लोकां ते, जाने के जिहड़े जिन्हें शिव सैनिक आ, ये मुक्ति वाहिनी आ कि पता नहीं की उहदा नां लैंदे हुंदे आ, बड़े ज़्यादा संगठन बनाए हुए आ। तो वह हुण लोकां दा लहू पीण लग पए, जिवें वह ज गऊआं वाले चक्कर 'च पैंदे हुंदे आ गऊ रक्षक जिहड़े, तो जाने के आम लोकां दा जौना हराम किया होया आ। तो मोदी साहब का तो मूँह तुम वेख्या होना आ, मोदी साहब के तो रिएक्शन यहोजा जिमें बंदे कब्ज हुई होंगी, मूँह तो हवाइया उड्डिया पुछ सुझदा नहीं पाया की कहना आ। जोड़े बड़े लम्बे लम्बे भाषण सुटते होंगे सी मित्रो, तो मित्रो वाला तो कम बिल्कुल कम खत्म हो गया। मैं तो वेखी जाता सी उन्हों की जी पहली हैगी सी ना प्रैस कानफ्रेंस तो नहीं सी, वैसे उन्होंने आके दसिया ही सी, ते उहदे विच उहनां दा जिहड़ा दाढ़ी वाला स्टाइल मुछां वाला स्टाइल भी चेंज सी। उह जिहड़े हैगे ना 2020 वाले गुरपतवंत सिंह पन्नू, मैनूं तां बिल्कुल उह चेहरा मोहरा लगी जांदा सी। मैनूं तां विचों इह सी कि किते ना होवे किते मोदी विचों खालिस्तान जिंदाबाद ना कह दवे, जिहो जिहां आ चेहरे तों हवाइयां उड्डियां पईआं सी। समझो बाहर आ गल भी इह की इहदे विचों निकलिआ की, बंदा पुछे भी जे हुण तुसीं इह गल मन्नदे आ भी चाइनी नहीं आए तो फिर जिहड़े 20 फौजी मरे आ ये फिर उधर मतलब गए सी तां मरे आ, फिर तो चीने सच्चे आ इस गल च। पर चीनिया ने कमाल कर दिती, उन्होंने एक इंच भी पिछे नहीं हटे, तसलियां करातियां पूरियां। तो सारी दुनिया विच मोदी साहब ने ऐ पूरा मतलब भरमण किया सी जदों तो ये प्राइम मिनिस्टर बने, कोई इन्होंने मुल्क नहीं छड्डिया, ते किसी भी मुल्क ने इंडिया के हक के हा दा नारा नहीं मारिया। हालांकि रशिया जिहड़ा पुराना साथी आ उन्हें भी सार नहीं ली, ते हुण राजनाथ सिंह जी जा रहे आ रशिया दे विच उत्थे मिलन जा रहे आ, यानी कि चारे पास्यों चपेड़ा, कोई भी किसी भी गवांडी दे नाल वधिया रिलेशन नहीं हैगे। श्रीलंका, नेपाल, बंगलादेश, पाकिस्तान, चाइना, चार छफेरे, समझो बाहर आ गल भी ये असी कल्ले दुध दे धोते आ, भी बाकी साढ़े चार छफेरे जिहड़े आंढी गवांडी आ भी वह सारे साढ़े दुश्मन आ। ते टीवी दे उत्ते रिपोर्टिंग हो रही आ, TV9 वाले चाइना को ऐसे कर देंगे, प्रहार कर देंगे, मोदी जी का मास्टर स्ट्रोक, ये वो खबर तो कोई हुण है नहीं कुछ विखाउण नूं। मैं तो कहना भी सारे नालों बैटर आ भी तुसीं हुण रमैण रमून विखाओ।
ਪਰ ਚੀਨਿਆਂ ਨੇ ਕਮਾਲ ਕਰ ਦਿੱਤੀ, ਉਹਨਾਂ ਨੇ ਇੱਕ ਇੰਚ ਵੀ ਪਿੱਛੇ ਨਹੀਂ ਹਟੇ, ਤਸੱਲੀਆਂ ਕਰਾਤੀਆਂ ਪੂਰੀਆਂ। ਅਤੇ ਸਾਰੀ ਦੁਨੀਆ ਵਿੱਚ ਮੋਦੀ ਸਾਹਿਬ ਨੇ ਐਂ ਪੂਰਾ ਮਤਲਬ ਭਰਮਣ ਕੀਤਾ ਸੀ ਜਦੋਂ ਤੋਂ ਇਹ ਪ੍ਰਾਈਮ ਮਿਨਿਸਟਰ ਬਣੇ, ਕੋਈ ਇਹਨਾਂ ਨੇ ਮੁਲਕ ਨਹੀਂ ਛੱਡਿਆ ਅਤੇ ਕਿਸੇ ਵੀ ਮੁਲਕ ਨੇ ਇੰਡੀਆ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ। ਹਾਲਾਂਕਿ ਰਸ਼ੀਆ ਜਿਹੜਾ ਪੁਰਾਣਾ ਸਾਥੀ ਆ ਉਹਨੇ ਵੀ ਸਾਰ ਨਹੀਂ ਲਈ, ਅਤੇ ਹੁਣ ਰਾਜਨਾਥ ਸਿੰਘ ਜੀ ਜਾ ਰਹੇ ਆ ਰਸ਼ੀਆ ਦੇ ਵਿੱਚ, ਉੱਥੇ ਮਿਲਣ ਜਾ ਰਹੇ ਆ। ਯਾਨੀ ਕਿ ਚਾਰੇ ਪਾਸਿਓਂ ਚਪੇੜਾਂ, ਕੋਈ ਵੀ ਕਿਸੇ ਵੀ ਗਵਾਂਢੀ ਦੇ ਨਾਲ ਵਧੀਆ ਰਿਲੇਸ਼ਨ ਨਹੀਂ ਹੈਗੇ। ਸ਼੍ਰੀਲੰਕਾ, ਨੇਪਾਲ, ਬੰਗਲਾਦੇਸ਼, ਪਾਕਿਸਤਾਨ, ਚਾਈਨਾ, ਚਾਰ ਚਫੇਰੇ, ਸਮਝੋ ਬਾਹਰ ਆ ਗੱਲ ਵੀ ਇਹ ਅਸੀਂ ਇਕੱਲੇ ਦੁੱਧ ਦੇ ਧੋਤੇ ਹਾਂ ਵੀ ਬਾਕੀ ਸਾਡੇ ਚਾਰ ਚਫੇਰੇ ਜਿਹੜੇ ਆਂਢੀ ਗਵਾਂਢੀ ਆ ਵੀ ਉਹ ਸਾਰੇ ਸਾਡੇ ਦੁਸ਼ਮਣ ਆ। ਅਤੇ ਟੀ ਵੀ ਦੇ ਉੱਤੇ ਰਿਪੋਰਟਿੰਗ ਹੋ ਰਹੀ ਆ, TV9 ਵਾਲੇ ਚਾਈਨਾ ਕੋ ਐਸੇ ਕਰ ਦੇਂਗੇ, ਪ੍ਰਹਾਰ ਕਰ ਦੇਂਗੇ, ਮੋਦੀ ਜੀ ਕਾ ਮਾਸਟਰ ਸਟ੍ਰੋਕ, ਯੇ ਵੋ। ਖਬਰ ਤਾਂ ਕੋਈ ਹੁਣ ਹੈ ਨਹੀਂ ਕੁਛ ਵਿਖਾਉਣ ਨੂੰ। ਮੈਂ ਤਾਂ ਕਹਿੰਦਾ ਹਾਂ ਵੀ ਸਾਰੇ ਨਾਲੋਂ ਬੈਟਰ ਇਹ ਆ ਵੀ ਤੁਸੀਂ ਹੁਣ ਰਮਾਇਣ ਰਮੂਣ ਵਿਖਾਓ, ਮਹਾਂਭਾਰਤ ਰਮਾਇਣ, ਅਤੇ ਜਿਹੜੇ ਵਿਚਾਰੇ ਚੱਡੀ ਧਾਰੀ ਆ ਇਹ ਸਾਰਾ ਕੁਛ ਵੇਖਣ। ਕਿਉਂਕਿ ਹੁਣ ਇੰਨੀਆਂ ਮਾੜੀਆਂ ਖਬਰਾਂ ਸੁਣ ਸੁਣ ਕੇ ਤਾਂ ਅਸਲੋਂ ਹੀ ਦਿਲ ਛੱਡ ਜਾਣਾ ਇਹਨਾਂ ਨੇ, ਬਹੁਤ ਕੰਮ ਖਰਾਬ ਹੋਇਆ ਪਿਆ ਆ। ਅਤੇ ਕਸ਼ਮੀਰ ਦੇ ਵਿੱਚ ਵੀ ਉਹ ਕਹੀ ਜਾਂਦੇ ਆ ਵੀ ਭਾਈ ਜੇ ਤੁਸੀਂ ਕੋਈ ਹੁਣ ਗੜਬੜ ਕੀਤੀ ਨਾ ਤਾਂ ਹੋ ਸਕਦਾ ਆ ਵੀ ਅਸੀਂ ਕਸ਼ਮੀਰ ਦੇ ਵਿੱਚ ਵੀ ਆਪਦੀ ਆਰਮੀ ਵਾੜ ਦਈਏ, ਚਾਈਨੀਜ਼ ਨੇ ਇਹ ਕਿਹਾ ਆ। ਅਤੇ ਉਹ ਅਜੇ ਅੱਗੇ ਅੱਗੇ ਵੇਖੋ TV9 ਦੀਆਂ ਖਬਰਾਂ ਆਜ ਤੱਕ ਵਾਲੀਆਂ, ਉਹ ਮਤਲਬ ਲੋਕਾਂ ਨੂੰ ਅਜੇ ਵੀ ਉਵੇਂ ਪੰਪ ਦਿੰਦੇ ਪਏ ਆ ਵੀ ਪਤਾ ਨਹੀਂ ਅਸੀਂ ਕੀ ਕਰ ਦਿਆਂਗੇ। ਜਾਣੀ ਰਿਐਲਿਟੀ ਜਿਹੜਾ ਨੈਸ਼ਨਲ ਮੀਡੀਆ ਆ, ਰਿਐਲਿਟੀ ਲੋਕਾਂ ਨੂੰ ਅਜੇ ਵੀ ਨਹੀਂ ਵਿਖਾਉਂਦੇ ਪਏ। ਅਤੇ ਮੋਦੀ ਸਾਹਿਬ ਨੇ ਓਪੋਜੀਸ਼ਨ ਦੀ ਮੀਟਿੰਗ ਸੱਦੀ, ਬੰਦਾ ਪੁੱਛੇ ਵੀ ਤੁਸੀਂ ਓਪੋਜੀਸ਼ਨ ਨੂੰ ਸੱਦ ਕੇ ਕੀ ਕਰਨਾ ਆ, ਉਹਨਾਂ ਨਾਲ ਗੱਲਬਾਤ ਕਰਕੇ ਕੀ ਕਰਨਾ। ਸਾਰਿਆਂ ਨਾਲੋਂ ਵਧੀਆ ਤਾਂ ਇਹ ਆ ਵੀ ਤੁਸੀਂ ਬਾਲੀਵੁੱਡ ਨਾਲ ਮੀਟਿੰਗ ਰੱਖੋ, ਅਕਸ਼ੇ ਕੁਮਾਰ ਨੂੰ ਸੱਦੋ, ਅਜੇ ਦੇਵਗਨ ਨੂੰ, ਹੋਰ ਚੰਗੇ ਚੰਗੇ ਐਕਟਰ, ਵੀ ਆਪਾਂ ਕੋਈ ਫਰਜੀਕਲ ਸਟ੍ਰਾਈਕ ਦੀ ਕੋਈ ਵੀਡੀਓ ਬਣਾਈਏ। ਅੱਗੇ ਇਲੈਕਸ਼ਨ ਆ ਬਿਹਾਰ ਦਾ, ਬਿਹਾਰੀ ਵਿਚਾਰੇ ਮਰਵਾ ਦਿੱਤੇ ਉੱਥੇ। ਇਹਨਾਂ ਦਾ ਮੇਨ ਮਕਸਦ ਹੀ ਇਹ ਹੁੰਦਾ ਆ ਵੀ ਜਦੋਂ ਕਿਤੇ ਇਲੈਕਸ਼ਨ ਆ, ਕਿਤੇ ਵੱਡੀ ਸਟੇਟ ਦਾ ਜਾਂ ਮੇਨ ਇਲੈਕਸ਼ਨ ਹੋਵੇ, ਵੇਖ ਲਓ ਪਿਛਲੀ ਹਿਸਟਰੀ ਕੀ ਦੱਸਦੀ ਆ ਵੀ ਆਪਦੇ ਬੰਦੇ ਮਰਵਾ ਕੇ ਅਤੇ ਬਾਅਦ ਦੇ ਵਿੱਚ ਲਾਲਾ ਲਾਲਾ ਕਰਾ ਦੇਣੀ ਆ ਵੀ ਹਮਾਰੇ ਵੀਰ ਜਵਾਨੋਂ ਨੇ ਯੇ ਕੀਆ। ਵੀਰ ਜਵਾਨਾਂ ਦੇ ਹੱਥ ਦੇ ਵਿੱਚ ਤਾਂ ਉੱਥੇ ਕੁਛ ਵੀ ਨਹੀਂ ਸੀ ਹੈਗਾ, ਉਹਨਾਂ ਦੀ ਤਾਂ ਹੋਈ ਗਿੱਦੜ ਕੁੱਟ। ਫੌਜ ਦਾ ਤਾਂ ਬਹੁਤ ਜ਼ਿਆਦਾ ਬਦਨਾਮੀ ਹੋਈ ਆ ਅਜੇ ਤੱਕ ਹਿਸਟਰੀ ਦੇ ਵਿੱਚ, ਇਹੋ ਜਿਹੇ ਦਿਨ ਇੰਡੀਅਨ ਆਰਮੀ ਨੇ ਨਹੀਂ ਸੀ ਵੇਖੇ ਜਿਹੋ ਜਿਹੇ ਹੁਣ ਵੇਖੇ ਆ। ਅਤੇ ਜਿੰਨੇ ਪੁਰਾਣੇ ਹੈਗੇ ਆ ਜਨਰਲ ਕਰਨਲ, ਉਹ ਸਾਰੇ ਆ ਕੇ ਟਵੀਟ ਕਰਦੇ ਪਏ ਆ ਵੀ ਭਾਈ ਇਹ ਕੀ ਤੁਸੀਂ ਕਰ ਦਿੱਤਾ, ਵੀ ਤੁਸੀਂ ਤਾਂ ਮੁੱਕਰ ਹੀ ਗਏ, ਵੀ ਇਹ ਆਪਣੀ ਜਗ੍ਹਾ ਨਹੀਂ। ਹੁਣ ਲੋਕ ਮਜ਼ਾਕ ਕਰਦੇ ਪਏ ਆ ਵੀ ਪਾਕਿਸਤਾਨ ਸੇ ਮੀਡੀਆ ਲੜੇਗਾ, ਚਾਈਨਾ ਸੇ ਫੌਜ ਲੜੇਗੀ ਅਤੇ BJP ਇਲੈਕਸ਼ਨ ਲੜੇਗੀ। ਜਾਣੀ ਕਿ ਉਹਨਾਂ ਨੇ ਵੀ ਵੇਖ ਲਿਆ ਆ ਵੀ ਇਹਨਾਂ ਤਿਲਾਂ ਦੇ ਵਿੱਚ ਤੇਲ ਹੈ ਨਹੀਂ, ਕਿਉਂਕਿ ਚਾਈਨੀ ਉਂਝ ਵੀ ਕੁੱਤੇ ਕੱਤੇ ਖਾ ਲੈਂਦੇ ਆ, ਅਤੇ ਉਹਨਾਂ ਨੂੰ ਪਤਾ ਆ ਵੀ ਜਿਹੜਾ ਭੌਂਕਣ ਵਾਲਾ ਕੁੱਤਾ ਹੁੰਦਾ ਆ ਨਾ ਉਹ ਵੱਢਦਾ ਨਹੀਂ। ਅਤੇ ਉੱਧਰੋਂ ਜਿਹੜੇ ਹੈਗੇ ਆ ਆਪਣੇ ਬਾਈਕਾਟ ਚਾਈਨਾ ਵਾਲੇ, ਬਾਈਕਾਟ ਚਾਈਨਾ ਵਾਲੇ ਬਹੁਤ ਉਹਨਾਂ ਨੇ ਅੱਤ ਚੁੱਕੀ ਹੋਈ ਆ। ਅਤੇ ਬਾਈਕਾਟ ਚਾਈਨਾ ਵਾਲੇ ਟੀ ਸ਼ਰਟਾਂ ਅਤੇ ਟੋਪੀਆਂ ਦੀ ਮੰਗ ਕਰਦੇ ਪਏ ਆ ਵੀ ਜਿਹਦੇ 'ਤੇ ਲਿਖਿਆ ਹੋਵੇ ਬਾਈਕਾਟ, ਅਤੇ ਉਹ ਮੋਦੀ ਸਾਹਿਬ ਹੋਰਾਂ ਨੇ ਔਡਰ ਕਰ ਦਿੱਤੀਆਂ ਚਾਈਨਾ ਤੋਂ ਵੀ ਭਾਈ ਚਾਈਨਾ ਵਾਲੇ ਉਹ ਸਾਨੂੰ ਭੇਜੋ, ਤੁਸੀਂ ਟੋਪੀਆਂ ਭੇਜੋ, ਟੀ ਸ਼ਰਟਾਂ ਭੇਜੋ ਵੀ ਬਾਈਕਾਟ ਚਾਈਨਾ ਵਾਲੀਆਂ। ਉਹ ਇਹਨਾਂ ਨੂੰ ਇਹ ਨਹੀਂ ਪਤਾ ਬਾਈਕਾਟ ਚਾਈਨਾ ਵਾਲਿਆਂ ਨੂੰ ਵੀ ਤੁਹਾਡਾ ਬੜਾ ਜ਼ਿਆਦਾ ਮਿਲਟਰੀ ਦਾ ਸਮਾਨ ਆ ਜਿਹੜਾ ਚਾਈਨਾ ਤੋਂ ਆਉਂਦਾ ਆ, ਆਹ ਜਿਹੜੀਆਂ ਬੁਲਟ ਪਰੂਫ ਜੈਕਟਾਂ ਵੀ ਆ ਨਾ ਉਹ ਵੀ ਅਸੀਂ ਚਾਈਨਾ ਤੋਂ ਮੰਗਵਾਉਂਦੇ ਹਾਂ। ਇਹ ਕਰਦੇ ਫਿਰਦੇ ਆ ਬਾਈਕਾਟ ਚਾਈਨਾ, ਜਿਹੜੇ ਪੰਜਾਬ ਵਾਲੇ ਸ਼ਿਵ ਸੈਨਿਕ ਆ
ਉਹਨਾਂ ਦੀ ਪੂਛ ਨੂੰ ਥੋੜ੍ਹੀ ਜਿਹੀ ਜ਼ਿਆਦਾ ਅੱਗ ਲੱਗੀ ਹੋਈ ਆ, ਉਹ ਹਨੂਮਾਨ ਬਣੇ ਹੋਏ ਆ। ਉਹ ਕਹਿੰਦੇ ਪਏ ਆ ਵੀ ਅਸੀਂ ਸਾਰੇ ਬੋਰਡ ਲਾ ਦੇਣੇ ਆ, ਅਸੀਂ ਸਾਰਾ ਕੁਛ ਜਿੰਨੇ ਇੱਥੇ ਪੰਜਾਬ ਦੇ ਵਿੱਚ ਚਾਈਨਾ ਬਾਜ਼ਾਰ ਆ ਉਹ ਸਾਰੇ ਅਸੀਂ ਮਤਲਬ ਬੰਦ ਕਰਵਾ ਦੇਣੇ ਆ। ਅਤੇ ਕਿਸੇ ਰਿਪੋਰਟਰ ਨੇ ਅੱਗੋਂ ਕਿਹਾ ਵੀ ਤੁਸੀਂ ਲੋਕਾਂ ਨੂੰ ਬੰਦ ਕਰਾਉਣੇ ਫਿਰਦੇ ਆ, ਇਹ ਸਾਰਾ ਕੁਛ ਕਰਾਉਣੇ ਪਏ ਤੁਹਾਡੇ ਹੱਥ 'ਚ, ਜਿਹੜੇ ਚਾਈਨੀਜ਼ ਫੋਨ ਆ ਪਹਿਲਾਂ ਇਹ ਭੰਨੋ। ਨਹੀਂ ਨਹੀਂ ਕਹਿੰਦੇ ਅਸੀਂ ਭੰਨਣ ਵਾਸਤੇ ਥੋੜ੍ਹੀ ਕੁਛ ਕਹਿ ਰਹੇ ਹਾਂ, ਯਾਨੀ ਕਿ ਕੋਈ ਲੌਜਿਕ ਨਹੀਂ ਹੈਗਾ। ਅੰਨੇ ਭਗਤ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਇਨਵੈਨਸ਼ਨ ਹੁਣ ਤੱਕ ਕਿਹੜੀ ਆ, ਵੀ ਸਾਡੇ ਬਾਬਾ ਰਾਮਦੇਵ ਨੇ ਇਕੱਲਾ ਗਊਮੂਤਰ ਅਤੇ ਗੋਬਰ ਦਾ ਹੀ ਇਹ ਸਾਇੰਸ ਕੱਢ ਕੇ ਦਿੱਤੀ ਆ, ਵੀ ਹੋਰ ਆਪਾਂ ਅਜੇ ਕੁਛ ਬਣਾਇਆ ਨਹੀਂ ਹੈਗਾ। ਅਤੇ ਉਹਨਾਂ ਪਰ ਜਿਹੜਾ ਗਲਤ ਪ੍ਰਾਪੋਗੰਡਾ ਆ, ਤੁਸੀਂ ਵੇਖ ਲਓ ਇੰਡੀਅਨ ਜਿੰਨੇ ਵੀ ਨੈਸ਼ਨਲ ਚੈਨਲ ਆ ਵੀ ਉਹਨਾਂ ਉੱਤੇ ਕੀ ਕੁਛ ਚੱਲਦਾ ਪਿਆ ਆ, ਜਾਣੀ ਛਿੱਤਰ ਖਾ ਕੇ ਵੀ ਅਜੇ ਤੱਕ ਇਹ ਵਿਖਾਉਂਦੇ ਪਏ ਆ ਵੀ ਅਸੀਂ ਚਾਈਨਾ ਨੂੰ ਪਿੱਛੇ ਧੱਕ ਦਿੱਤਾ ਆ, ਅਸੀਂ ਆਹ ਕਰ ਦਿੱਤਾ ਆ, ਉਹ ਕਰ ਦਿੱਤਾ, ਜਾਣੀ ਕਿ ਬਿਲਕੁਲ ਸਾਬਤ ਕਰਦੇ ਪਏ ਆ ਵੀ ਅਸੀਂ ਚਨੱਕਿਆ ਦੀ ਔਲਾਦ ਹਾਂ। ਵੀ ਇੱਕ ਝੂਠ ਨੂੰ 100 ਵਾਰੀ ਬੋਲੋ ਤਾਂ ਕਿ ਉਹ ਸੱਚ ਲੱਗਣ ਲੱਗ ਪਵੇ। ਅਤੇ ਪਰ ਬਾਹਲੇ ਅੰਧ ਭਗਤਾਂ ਦੀਆਂ ਤਾਂ ਹੁਣ ਅੱਖਾਂ ਖੁੱਲ੍ਹ ਗਈਆਂ ਆ ਵੀ ਇਹ ਮੋਦੀ ਜੀ ਆਇਆ ਨਾ, ਜੋ ਇਹ 56 ਇੰਚ ਕਾ ਸੀਨਾ ਨਹੀਂ, ਇਹ 5.6 ਕਾ ਆ, ਵੀ ਇਹ ਗੱਲਾਂ ਹੀ ਆ ਜਿਹੜਾ ਗੁਬਾਰਾ ਫੈਲਾਇਆ ਹੋਇਆ ਆ। ਇਹਨਾਂ ਨੇ ਵੱਡੀਆਂ ਵੱਡੀਆਂ ਡੀਂਗਾਂ ਮਾਰ ਦਿੱਤੀਆਂ ਸੀ ਪਾਰਲੀਮੈਂਟ 'ਚ ਅਮਿਤ ਸ਼ਾਹ ਨੇ ਵੀ ਹਮ ਤੋ ਜੀ ਸਿਆਚਿਨ ਵੀ ਲਏਂਗੇ ਅਤੇ ਜੋ ਪਾਕਿਸਤਾਨ ਕੇ ਅੰਡਰ ਕਸ਼ਮੀਰ ਹੈ ਉਹ ਵੀ ਲਏਂਗੇ। ਅਤੇ ਚਾਈਨਾ ਦੇ ਤਾਂ ਉੱਦਣ ਹੀ ਕੰਨ ਖੜ੍ਹੇ ਹੋ ਗਏ ਸੀ, ਇਹਨਾਂ ਭੌਂਕਿਆਂ ਨੂੰ ਇਹ ਨਹੀਂ ਪਤਾ ਵੀ ਕੋਈ ਮਿਨਿਸਟਰ ਜਿਹੜੀ ਐਡੀ ਵੱਡੀ ਗੱਲ ਕਰਦਾ ਪਿਆ ਆ ਵੀ ਨੇੜੇ ਦੀਆਂ ਨੇਬਰ ਕੰਟਰੀਜ਼ ਉਹਦਾ ਨੋਟਿਸ ਲੈਣਗੀਆਂ ਵੀ ਜੋ ਕੁਛ ਤੁਸੀਂ ਆਪਦੀ ਪਾਰਲੀਮੈਂਟ 'ਚ ਬੋਲਦੇ ਪਏ ਆ। ਅਤੇ ਜਿਵੇਂ ਹੁਣ ਚੈਨਲ ਪਲੈਨ ਦੱਸਦੇ ਪਏ ਆ ਵੀ ਇੰਡੀਆ ਕਾ ਪਲੈਨ ਚਾਈਨਾ ਕੇ ਖਿਲਾਫ ਕਿਆ ਹੋਗਾ, ਪਾਕਿਸਤਾਨ ਕੇ ਖਿਲਾਫ ਕਿਆ ਹੋਗਾ, ਇਹੋ ਜਿਹੇ ਤਾਂ ਇਹਨਾਂ ਦੇ ਕੰਮ ਆ। ਜਿਵੇਂ ਕੋਈ ਟੈਰੋਰਿਸਟ ਅਟੈਕ ਹੋ ਜਾਵੇ ਤੇ ਇਹ ਲਾਈਵ ਟੀਵੀ ਤੇ ਵਿਖਾਉਂਦੇ ਆ ਵੀ ਹਾਂ ਇੱਥੇ ਆਹ ਹੋ ਰਿਹਾ, ਆਰਮੀ ਆਹ ਕਰ ਰਹੀ, ਬਿਨਾਂ ਗੱਲ ਤੋਂ। ਜਾਣੀ ਕਿ ਮੇਨ ਮਕਸਦ ਇਹਨਾਂ ਦਾ ਬਾਹਮਣਾਂ ਦਾ ਇਹ ਹੁੰਦਾ ਆ ਵੀ ਇਹਨਾਂ ਨੇ ਪੈਸੇ ਕਮਾਉਣੇ ਆ ਹਰੇਕ ਕੰਮ ਚੋਂ, ਕਿਤੇ ਵੀ ਨੁਕਸਾਨ ਹੋਵੇ ਵੱਟ ਐਵਰ ਜੋ ਮਰਜ਼ੀ ਹੋਵੇ ਇਹਨਾਂ ਦਾ ਕੰਮ ਹੁੰਦਾ ਆ ਪੈਸੇ ਕਮਾਉਣੇ। ਜਿਵੇਂ ਹੁਣ ਇਹਨਾਂ ਨੇ ਸੂਰਜ ਗ੍ਰਹਿਣ ਲੱਗਿਆ ਆ, ਸੂਰਜ ਗ੍ਰਹਿਣ ਦੇ ਵਿੱਚ ਹੁਣ ਬਾਹਮਣਾਂ ਨੇ ਪੂਰੀ ਅੱਤ ਚੁੱਕੀ ਹੋਈ ਆ, ਆਹ ਪੂਜਾ ਕਰੋ ਇੱਥੇ, ਆਹ ਫਲਾਣੀ ਦੱਖਣਾ ਦਿਓ ਅਤੇ ਇਹਦੇ ਆਹ ਫਾਇਦੇ ਆ, ਇਹਦਾ ਆਹ ਨੁਕਸਾਨ ਆ। ਹੁਣ ਇੰਡੀਆ ਚਾਈਨਾ ਦੇ ਖਿਲਾਫ ਇਸ ਟਾਈਮ 'ਤੇ ਜੰਗ ਸ਼ੁਰੂ ਕਰ ਸਕਦਾ ਆ, ਜਾਣੀ ਕਿ ਬਿਲਕੁਲ ਪੂਰਾ ਬ੍ਰਾਹਮਣਵਾਦ ਵਾੜਿਆ ਹੋਇਆ ਆ। ਅਤੇ ਸਿੱਖ ਵੀ ਜਿਹੜੇ ਆ ਹੁਣ ਉਹ ਵੀ ਬਿਨਾਂ ਗੱਲ ਤੋਂ ਹਨੂੰਮਾਨ ਬਣਨ ਨੂੰ ਫਿਰਦੇ ਆ, ਪੂਛ ਨੂੰ ਅੱਗ ਲਵਾਉਣ ਨੂੰ, ਕਿਉਂਕਿ ਪਹਿਲਾਂ ਆਰਮੀ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਸੀ ਨਾ ਉਹਦੇ 'ਤੇ ਲਾਲ ਰੰਗ ਦਾ ਝੰਡਾ ਹੁੰਦਾ ਸੀ, ਅਤੇ ਜਿੱਦਣ ਦਾ ਇਹ ਕੰਮ ਖਰਾਬ ਹੋਇਆ ਆ ਅਤੇ ਜਿਹੜੀਆਂ ਸਿੱਖ ਰੈਜੀਮੈਂਟ ਆ ਉਹਨਾਂ ਦੇ ਉੱਤੇ ਸਿੱਖਾਂ ਦਾ ਕੇਸਰੀ ਨਿਸ਼ਾਨ ਸਾਹਿਬ ਹੋਣ ਲੱਗ ਗਿਆ। ਜਾਣੀ ਕਿ ਉਹਨਾਂ ਨੇ ਕਿਹਾ ਵੀ ਤਿਆਰ ਹੋ ਜਾਓ, ਤੁਹਾਡੀ ਪੂਛ ਨਾਲ ਸਾਰਾ ਕੁਛ ਬੰਨਣਾ ਆ ਅਤੇ ਫਿਰ ਤੁਸੀਂ ਲੰਕਾ ਸਾੜਨੀ ਆ। ਇਹ ਹੁਣ ਇਹ ਵੇਖਣ ਵੀ ਇਹਨਾਂ ਨੇ ਆਪਦੀ ਪੂਛ ਬਚਾਉਣੀ ਆ ਕਿ ਜਾਂ ਇਹਨਾਂ ਨੇ ਵਾਕਿਆ ਹੀ ਲੰਕਾ ਸਾੜਨੀ ਆ।